बिस्मिल्लाहिर्रहमानिर्रहीम अस्सलाम वालेकुम। मैं थोड़ी भैन पंजाबी पठानी, तुसी देख रहे हो मेरे यूट्यूब चैनल। लपाक तुहानू खुश रखे, आबाद रखे। इसे दुआ दे नाल शुरू करते हैं अज दा व्लॉग। जदों दी असीं मुंजी झाड़दे सी ना ते कपड़े ना विच विच ते मैं धो लैंदी सी हत्थां नाल, लेकिन फिर भी ना कट्ठे सीगे, मैं खैर कपड़े धो लैनी आ अज। ते मुंजी जिहड़ी आ ना उह वी असीं ना धुप्पे पाई आ, असीं कहा वी सुक जावे। ते दो पूर जिहड़े आ ना मैं कट्ठे ही, दूसरा सफेद नहीं सी आ, सिर्फ इक शैल्टी सफेद सी, बाकी ना दो पहले एक पूर धोता फिर दूसरा पूर धोता, दो पूर आहा। ते मैं कहा हुण इक्को वारी ना इहनां ते पाणी पा लैनी आ, ते उस तों बाद फिर जो जो सीन होणगे अपने भैणां भरावां नाल शेयर करांगी। अच्छा जी, बंदा थक जावे ना हाँ। ते फिर आग ते चाह बनी होवे ना, सिलेंडर ते नहीं आग ते, बड़ी मजे की चाह हुंदी। जी माशाल्लाह चाय साडी तैयार हो गई आ। मैं ना नाल दे नाल कपड़े धोंदी सी ते इधर ना मैं चाय रखी सी ते उधर कपड़े भी धो रही हां, ते आखरी पूर रह गया वा मशीन च, बाकी मैं धो ले आ। अज ना असल पठाणा वाला काम ना कीता मैं। पठाण जिहड़े आ ना इस तरह चैनक दे विच चाय, दूसरा बणाउंदे भी चैनक दे विच ही आ, लेकिन असीं तां चैनक च नहीं कदी बनाई, लेकिन ना चैनक दे विच चाय जरूर पावांगे। हूं ना सिनिया वाली गए तू बड़ा लैके आवे हाँ, ये छोटी है ना चिनकी जी है, तो इस तू थोड़ी ना बड़ी लैके आवे। थरमासिनी चाय पी है ये है छोटी जी। ਇਹ ਨਾ ਇੱਥੇ ਇਸ ਤਰ੍ਹਾਂ ਅੱਗ ਦੇ ਕੋਲ ਰੱਖ ਲੈਂਦੇ ਆ ਸਾਡੇ ਇਲਾਕੇ ਵਾਲੇ ਪਾਸੇ, ਨਾਲ ਨਾਲ ਗਰਮ ਹੀ ਰਹਿੰਦੀ ਹੈ ਚਾਹ, ਅਤੇ ਜੇ ਜਿਹਦਾ ਦਿਲ ਕਰੇ ਚੁੱਪ ਕਰਕੇ ਆ ਕੇ ਚੈਨਕ ਦੇ ਵਿੱਚ ਚਾਹ ਪਾ ਕੇ ਪੀ ਲੈਂਦੇ ਹੈਲੋ ਚਾਹ ਲੈ ਆਓ ਜੀ ਸ਼ੁਕਰੀਆ। जिन्हें जिन्हें साढ़े नाल चाय पीनी आण के साढ़े नाल चाय पी सकते हैं, तो बड़े मज़े की चाय बनी है अज। तो सारे दिन तो ना अलग चाय बनी है, किस तरह की, एक तो मैं अग से तो मैं वैसे भी चीज़ जी बनाऊनी अग तो बना लें, लेकिन अज चाय ना चैनक दे विच असी पाई है तो बड़ी मज़े की है। मैं तो ना दूसरा चाय पहले प्याली च पाई सी, फिर ना एक पूर रहिंदा सी कपड़ियां दा, मैं कहा पहले कपड़े धो लवां, एक कम मुकावां, चाय बाद च पी दूंगी। फिर ना मैं चाह जिहड़ी आ छड़ दित्ती, कपड़े माशाल्लाह मैं सारे धो ले आ, ते हुण ना बैठांगे इत्थे दूसरा टैरस दे विच।
गणराज मतरुड़ा जी माशाल्लाह असीं ना अज बैठे हां टेरेस ते विच टेरेस ते असीं टेरेस बनाया वा लेकिन बैठे असीं कदी नहीं ते हुण दूसरा मैं चाय पीऊंगी नाल रस खाऊंगी बिलाल दे पापा नूं मैं कहा मैं कहा तुसीं ना छलियां दे दाणे जिहड़े आ ना साडे ना हमसाए आ जिहड़े हैगे आ इन्हां ने ना सानूं छलियां दित्तियां सी ते छलियां हैगियां पक्कियां ते इह ना अग ते भुन्नण वालियां नहीं हैगियां मैं कहा तुसीं ना दाणे इहदे अलग कर लो ते मैं इन्हां पिकर ना रस खा लवां ए दूसरा ओदे विच भुन होनी है ना नहीं आ पत्ता वेते भुन दे नमक जे नहीं भुन नहीं बगैर दे ਇਹਦੀ ਜਿਹੜੇ ਰਸ ਲੈ ਕੇ ਆਏ ਇਹ ਸਹੀ ਨਹੀਂ ਹੈ ਪਹਿਲੇ ਲਿਆਂਦੇ ਸੀ ਨਾ ਉਹ ਸਹੀ ਸੀ ਰਸ ਨਾ ਮੈਂ ਹਮੇਸ਼ਾ ਘਰ ਰੱਖਦੀ ਹਾਂ ਅਭੀ ਦੱਸ ਜੀ ਸਖਤ ਪਖਤ ਰਸ ਦੀ ਇਹ ਬਸ ਸਾਡੀ ਜਵੀਆ ਸੀ ਬਲ ਸਾਡੀ ਨਾ ਜਵੀਆ ਸਹੀ ਦਾ ਕੰਮ ਦਾ ਸੀ ਆਓ मैं ना हुण आई हां चूल्हे दे कोल ते चाय असी पी लई आ उठे ते तवा मैं उपर रख लेवा दाने जड़े आ ना ए तवा गरम होएगा ना ते फिर दाने पावांगी ते थोड़ा ना तवा गरम हो जाए तवा साफ कर लेनी आ माशाल्लाह तवा गरम हो गया वा बिस्मिल्लाह रहमान रहीम ਇਹ ਜਿਹੜੇ ਦਾਣੇ ਆ ਨਾ ਇਹ ਮੱਠੇ ਮੱਠੇ ਅੱਗ 'ਤੇ ਬਣਾਓ ਨਾ ਅਤੇ ਫਿਰ ਮਜ਼ੇਦਾਰ ਬਣਦੇ ਆ ਜੇ ਅੱਗ ਤੇਜ਼ ਹੋਵੇ ਨਾ ਤਾਂ ਫਿਰ ਨਾ ਇਹ ਸੜ ਜਾਂਦੇ ਵਿੱਚੋਂ ਕੱਚੇ ਰਹਿ ਜਾਂਦੇ ਆ ਇਸ ਕਰਕੇ ਮੈਂ ਮੱਠੀ ਮੱਠੀ ਅੱਗ 'ਤੇ ਨਾ ਇਸ ਤਰ੍ਹਾਂ ਨਾਲ ਦੇ ਨਾਲ ਨਾ ਇਸ ਤਰ੍ਹਾਂ ਪੌਣੇ ਦੇ ਨਾਲ ਮੈਂ ਦੂਸਰਾ ਕਰਦੀ ਹਾਂ ਤਾਂ ਕਿ ਨਾ ਚਮਚੇ ਦੇ ਨਾਲ ਨਹੀਂ ਚਮਚਾ ਜਿਹੜਾ ਵਾ ਨਾ ਉਹਦੇ ਨਾਲ ਵੀ ਕੱਚੇ ਰਹਿ ਜਾਂਦੇ ਆ ਫਿਰ ਮਾਸ਼ਾਅੱਲਾ ਸਾਡੇ ਦਾਣੇ ਜਿਹੜੇ ਆ ਨਾ ਬਣ ਗਏ ਆ ਤੇ ਇਹਨਾਂ ਨੂੰ ਹੁਣ ਲਵਾਂਗੀ ਬਿਸਮਿਲਲਾ ਰਹਿਮਾਨ ਰਹੀਮ जी माशाल्लाह दाने असी भुन ले आ
ਤੇ ਇਹਨੂੰ ਨਾ ਹੁਣ ਖਾਵਾਂਗੇ ਜਿਹਨੇ ਸਾਡੇ ਨਾਲ ਦਾਣੇ ਖਾਣੇ ਆਣ ਕੇ ਸਾਡੇ ਨਾਲ ਖਾ ਸਕਦੇ ਆ ਬੜੇ ਮਜ਼ੇਦਾਰ ਬਣੇ ਆ ਬਿਲਕੁਲ ਵੀ ਨਹੀਂ ਮੈਂ ਸੜਨ ਦਿੱਤੇ ਸੜੇ ਹੋਏ ਨਹੀਂ ਹੈਗੇ ਜਿਹੜੇ ਸੜ ਜਾਵੇ ਨਾ ਉਹ ਕੋੜੇ ਹੁੰਦੇ ਆ ਫਿਰ ਤੇ ਬੜੇ ਤਰੀਕੇ ਦੇ ਨਾਲ ਮੈਂ ਨਾ ਪੌਣੇ ਦੇ ਨਾਲ ਘੁੱਟ ਘੁੱਟ ਕੇ ਨਾ ਜਿੱਦਾਂ ਰੋਟੀ ਬੰਦਾ ਤਵੇ 'ਤੇ ਘੁੱਟਦੀ ਆ ਨਾ ਇਹ ਤਾਂ ਸੋਹਣੀ ਪੱਕ ਜਾਂਦੀ ਆ ਇਸ ਤਰ੍ਹਾਂ ਦਾਣੇ ਵੀ ਮੈਂ ਘੁੱਟ ਘੁੱਟ ਕੇ ਨਾ ਭੁੰਨੇ ਹੋਏ ਆ ਚੈੱਕ ਤਾਂ ਕਰਾਓ ਇਹਨਾਂ ਦੀ ਖੁਸ਼ਬੂ ਕਿੰਨੀ ਅੱਛੀ ਆ ਮਾਸ਼ਾਅੱਲਾ ਮਜ਼ੇਦਾਰ ਹਾਂ ਮਜ਼ੇਦਾਰ ਆ ਵੇੜੇ ਜੀ ਛਾਂ ਆ ਗਈ ਆ ਪਹਿਲੇ ਦਾਣੇ ਖਾ ਲਵਾਂ ਤੇ ਫਿਰ ਨਾ ਬੱਚਿਆਂ ਨੂੰ ਕਹਿੰਦੀ ਆ ਵੀ ਤੁਸੀਂ ਨਾ ਆਹ ਦੂਸਰਾ ਦਾਣੇ ਮੁੰਜੀ ਜਿਹੜੀ ਆ ਨਾ ਇਕੱਠੀ ਕਰਨੀ ਆ ਇਹਨਾਂ ਦੇ ਉੱਪਰ ਇੱਥੇ ਕੋਈ ਚੀਜ਼ ਪਾ ਲੈਣੀ ਆ ਤਾਂ ਕਿ ਤਰੇੜ ਵਗੈਰਾ ਨਾ ਸੁਬਾ ਰਾਤ ਨੂੰ ਨਾ ਪਵੇ ਸੁਬਾ ਫਿਰ ਖਿਲਾਰਾਂਗੇ ਕੱਪੜੇ ਕੁਛ ਸੁੱਕ ਗਏ ਆ ਤੇ ਆਹ ਥੋੜ੍ਹੇ ਜਿਹੇ ਹੈਗੇ ਆ ਗਿੱਲੇ ਕੁਛ ਇੱਧਰ ਹੈਗੇ ਆ ਸਰਾਣਿਆਂ ਦੇ ਛਾੜ ਇਹ ਵੀ ਸੁੱਕ ਜਾਣੇ ਆ ਜਦੋਂ ਸੁੱਕ ਗਏ ਤਾਂ ਫਿਰ ਇਹਨਾਂ ਦੀਆਂ ਤੈਵਾਂ ਲਾਵਾਂਗੀ ਜੇ ਟਾਈਮ ਲੱਗਾ ਤਾਂ ਨਾ ਲੱਗਾ ਤਾਂ ਫਿਰ ਕੱਲ੍ਹ ਨੂੰ ਟਾਈਮਾਂ ਲਾਵਾਂਗੀ ਅੱਜ ਤਾਂ ਨਾ ਮੈਨੂੰ ਬਹੁਤ ਹੀ ਜ਼ਿਆਦਾ ਅਫਸੋਸ ਹੋਇਆ ਅਫਸੋਸ ਇਸ ਗੱਲ ਤੋਂ ਹੋਇਆ ਸਾਡੀਆਂ ਨਾ ਰਜ਼ਾਈਆਂ ਜਿਹੜੀਆਂ ਨਾ ਪੇਟੀ ਜਿਹੜੀ ਸੀ ਮੇਰੇ ਕੋਲ ਉਹਦੇ ਨਾ ਉਦੋਂ ਕੁਛ ਮਜਬੂਰੀ ਸੀਗੀ ਉਦੋਂ ਮੈਂ ਵੇਚ ਦਿੱਤੀ ਸੀਗੀ ਉਸ ਮਕਾਨ ਤੇ ਉਸ ਤੋਂ ਬਾਅਦ ਫਿਰ ਨਾ ਤਾਂ ਮੇਰੇ ਕੋਲ ਕੋਈ ਅਲਮਾਰੀ ਲੈ ਹੋਈ ਹੈ ਨਾ ਦੂਸਰਾ ਕੋਈ ਪੇਟੀ ਲੈ ਹੋਈ ਹੈ ਬਿਸਤਰੇ ਸਾਡੇ ਨਾਲ ਇੱਦਾਂ ਹੀ ਪਏ ਸੀਗੇ ਸਾਡੇ ਘਰ ਨਾ ਚੂਹੇ ਇੰਨੇ ਮੋਟੇ ਮੋਟੇ ਚੂਹੇ ਆ ਨਾਲ ਇੱਟਾਂ ਉੱਟਾਂ ਪਈਆਂ ਪਤਾ ਨਹੀਂ ਕਿੱਧਰੋਂ ਆਏ ਆ ਤੇ ਸਾਡੇ ਬਿਸਤਰੇ ਜਿਹੜੇ ਆ ਨਾ ਸਾਰੇ ਉਹਨਾਂ ਨੇ ਨਾ ਨਵੇਂ ਬਿਸਤਰੇ ਸਾਰੇ ਖਰਾਬ ਕਰ ਲਏ ਆ ਉਹਨਾਂ ਨੇ ਦੂਸਰਾ ਪਿਛਲੇ ਸਾਲ ਮੈਂ ਬਿਸਤਰਾ ਭਰਾਇਆ ਸੀਗਾ ਉਹ ਜਿਹੜਾ ਸਭ ਤੋਂ ਨੀਚੇ ਵਾਲਾ ਉਹਦੇ ਵੀ ਸਾਰੇ ਉਹ ਵੀ ਟੁੱਕ ਹੋ ਗਿਆ ਵਾ ਉਹ ਤੁਲਾਈਆਂ ਵੀ ਉਹਨਾਂ ਨੇ ਟੁੱਕ ਦਿੱਤੀਆਂ ਤਾਂ ਇੱਕ ਰਜ਼ਾਈ ਹੋਰ ਆ ਉਹ ਵੀ ਟੁੱਕ ਦਿੱਤੀ ਤੇ ਇਹਨਾਂ ਮੈਨੂੰ ਇੱਕ ਤਾਂ ਇਹਨਾਂ 'ਤੇ ਗੁੱਸਾ ਵੀ ਬਹੁਤ ਜ਼ਿਆਦਾ ਵਾ ਅਤੇ ਮੈਂ ਕਹਿੰਦੀ ਹਾਂ ਹੁਣ ਇੱਕ ਤਾਂ ਮੈਨੂੰ ਡਰ ਹੀ ਬੜਾ ਲੱਗਦਾ ਨਹੀਂ ਤਾਂ ਮੈਂ ਇਹਨਾਂ ਨੂੰ ਕੁੱਟ ਕੁੱਟ ਕੇ ਮਾਰ ਦੇਣਾ ਸੀਗਾ ਆਪਾਂ ਕੱਲ੍ਹ ਨੂੰ ਜਾਣਾ ਥਾਣੇ ਹਾਂ ਇਹਨਾਂ ਦੀ ਰਿਪੋਰਟ ਕਰਨ ਅੱਛਾ ਹਾਂ ਦਰਖਾਸਤ ਦਿੰਦੇ ਹਾਂ ਕਿ ਸਾਡੇ ਤਾਂ ਸਾਰੇ ਰਜ਼ਾਈਆਂ ਖਰਾਬ ਕਰਤੀ ਇਹਨਾਂ ਨੇ ਉਹ ਕਿਹੜਾ ਉਹਨਾਂ ਨੇ ਦੂਸਰਾ ਉੱਟ ਹੋ ਜਾਣੇ ਆ ਉਹਨਾਂ ਦੇ ਕੋਲ ਪੁਲਿਸ ਵਾਲੇ ਬੰਦੇ ਫੜਦੇ ਆ ਚੂਹੇ ਨਹੀਂ ਫੜਦੇ ਅੱਛਾ ਤੇ ਇਹ ਨਾ ਮੈਂ ਦੂਸਰਾ ਇਹਦੀ ਛਾੜ ਜਿਹੜੀ ਸੀ ਨਾ ਐਵੇਂ ਧੋਤੀ ਸੀਗੀ ਇਹਨਾਂ ਦੇ ਸਿਰਾਣਿਆਂ ਦੇ ਵੀ ਧੋ ਲਏ ਆ ਤੇ ਮੈਂ ਇਹਨਾਂ ਤੇ ਨਾ ਦੂਸਰਾ ਚਾਦਰ ਜਿਹੜੀ ਆ ਨਾ ਪਾ ਦੇਵਾਂ ਘਰ ਦੇ ਵਿੱਚ ਨਾ ਸਾਫ਼ ਸੁਥਰੀ ਚੀਜ਼ ਚੰਗੀ ਹੁੰਦੀ ਆ ਕਿਸੇ ਟਾਈਮ ਕੋਈ ਮਹਿਮਾਨ ਵੀ ਆ ਸਕਦਾ ਅਚਾਨਕ ਚਾਦਰ ਜਿਹੜੀ ਨਾ ਉਹ ਮੈਂ ਵਿਛਾ ਲਈ ਆ ਬੈੱਡ ਦੇ ਉੱਪਰ ਤੇ ਸਿਰਾਣਿਆਂ ਦੇ ਛੜ ਜਿਹੜੇ ਆ ਨਾ ਇਹ ਵੀ ਸੁੱਕ ਗਏ ਆ ਮੈਂ ਕਿਹਾ ਇਹ ਵੀ ਚੜਾ ਲਵਾਂ ਨਾਲ ਦੇ ਨਾਲ ਨਾ ਕੰਮ ਜਿਹੜਾ ਵਾ ਨਾ ਖਤਮ ਕਰਾਂ ਕੱਪੜੇ ਜਿਹੜੇ ਸੁੱਕੇ ਆ ਇਹਨਾਂ ਦੀਆਂ ਤੈਵਾਂ ਲਾਵਾਂਗੀ ਤੇ ਅੱਜ ਮੇਰਾ ਵਲੌਗ ਜਿਹੜਾ ਸੀ ਨਾ ਉਹ ਮੈਂ ਆਪਣੇ ਭੈਣਾਂ ਭਰਾਵਾਂ ਨਾਲ ਸ਼ੇਅਰ ਕੀਤਾ ਇਹੀ ਘਰ ਦਾ ਕੰਮ ਕੁੰਮ ਸਾਰਾ ਕੀਤਾ ਅਤੇ ਇਸੇ ਵੀਡੀਓ ਦਾ ਮੈਂ ਇੱਥੇ ਕਰਾਂਗੀ ਐਂਡ ਅੱਜ ਦਾ ਵਲੌਗ ਮੇਰਾ ਇਹ ਸੀ ਅਗਰ ਮੇਰਾ ਵਲੌਗ ਪਸੰਦ ਆਇਆ ਹੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੇ ਲਾਈਕ ਕਰੇ ਸ਼ੇਅਰ ਜ਼ਰੂਰ ਕਰੇ ਇਸੇ ਦੇ ਨਾਲ ਆਪਣੀ ਭੈਣ ਨੂੰ ਦੇ ਇਜਾਜ਼ਤ ਅੱਲਾ ਹਾਫਿਜ਼